पहलवान जिया, सही पहलवान कुश्ती जरा दाद चढ़बाजी पहलवान बना दे एक आजम पहलवान लड़ गया नहीं मंगता उनका कभी तासा भरपूर नहीं हो सकता जेड़ा नाल अली नाल बगू रखे नबी का मजरे मंजूर नहीं हो सकता नासिर शाह नबी के नूर से मुन करा दे कभी तेरे तो भी नूर नहीं हो सकता। मेरा नाम सईद पहलवान है रुस्तम में शिवाबाद शेर मुल्तान जी खानदानी पेश है सदा मेरे दादा जी करे ने वाले साहब करे ने हूँ तो बाद में को वाले साहब शुरू करिए कल मैं की थी हूँ छोटा भाई भी करे ना पे कितने साल की उम्र है मैं 18 साल की उम्र 18 साल की उम्र जी जी तेरी सो तेरे उस्ताद ना क्या मेरे उस्ताद जमन खान पहलवान सितारे पाकिस्तान मुल्तान जी जी मुल्तान आमिर खान पाकिस्तान के रे बड़े बड़े पहलवान हैं मेरे को समझ नहीं पाकिस्तान के बड़े बड़े पहलवानों ने लड़े पहली कुश्ती में लड़े रब नवाज हुंजन के पोते नाल शबीर नवाज नाल पहली पहली एक गोगना शहर च हुकूमेंट आए दूजी कुश्ती लड़े मैं 2008 दे विच मुनीर भपला नाल दूजी कुश्ती मुनीर भपला को ढाए मैं उन तो बाद मेरी तीजी कुश्ती थी ये आजम लुड़के नाल बहावलपुर स्टेडियम उनके बराबर थी ये उन तो बाद चौथी कुश्ती मेरी थी ये असमान मजीद बिल्लू रुस्तम पाकिस्तान नाल शेखपुर आलन उन्दे नाल मुल्तान स्टेडियम थी वो बराबर थी ये बई कुश्ती मेरी थी उस बाद अच्छी पहलवान नाल रुस्तम है मुल्तान ते वो को भी मिढाया आई ते बई कुश्ती थी आई वल दोबारा आजम लुड़के नाल बहावलपुर स्टेडियम वो को मिढाए वालों तो बाद वल बई कुश्ती थी ये जलालपुर स्टेडियम शौकत माड़े को मिढाए ऊँ तो बाद वल कुश्ती थी आजम मोची नाल रुस्तम गोजरा यूसुफ पहलवान का बेटा वो को मिढाए ऊँ तो बाद वल कुश्ती थी मेरी नादर डाहे नाल हुकूमेंट है भावलपुर स्टेडियम ऊँ तो बाद वल मेरी कुश्ती थी बशीर भोले भाले नाल दू कुश्ती में थे एक बराबर थी गई एक कुश्ती दे कुश्ती 16 मिनट कुश्ती थी गई लेकिन वो मिट्टी के दौरान ही कोई आवाज आई मेरे को मिट्टी लेना पे लेकिन मैं काट काट को गिद्धा गुड़ा आई जी हाँ तो ऊँ तो बाद वल मेरी कुश्ती थी गुजराले शहर के फ्री स्टाइल रैसलिंग मैट के उ मैं ही वापस आ मी मैपो की तरफों तो जानी गुजराला वो भी गुजराले तरफों आई तो मैं उत्थ जानी कोई डे गुजराले मैट से तो ऊँ तो बाद वल लाहौर थे सारे कोई ट्रायल थे टीम बहर वे पे ना तो डाह को भी मैं मैट के उत्थ जीते तो बई कुश्ती मैं ना तो डाह लड़ने कोटा दो में डेठा तो बई एक कुश्ती मैं मटर मोजी में डेठा इंटरनेशनल लेवल से मैं 2012 इंडिया के गया वर्ल्ड चैंपियन थे उत्थान न्यू दिल्ली उत्थ मैं तकरीबन 72 ममालिक ने हिस्सा किया उत्थ मैं ब्रोन मेडल हासिल किया 2012 2012 ना दुबई में कोई 2012 में ब्रोन मेडल हासिल किया उन तो बाद वल बहावलपुर मेरी कुश्ती थी जैद पठान नाल जून जुलाई का महीना बहुत सख्त गर्मी आई तो उन्हें कुश्ती बराबर थी आरिफ जोई नाल भी थी उन्हें भी बराबर थी आई भी काफ़ी सारे छोटे मोटे काफ़ी सारे हैं हामिद खान मेरे उस्ताद का बेटा है वो भी उस्ताद है शहद खान पहलवान वो भी उस्ताद है जवाद खान वो भी उस्ताद है ते उस्ताद दे बेटे ने उस्ताद भी हैं खाड़ा करवे ने माशाल्लाह उन्होंने बड़ी मेरे सरपरस्ती की है उन्होंने पिलवानी करवाई है वाले साहब भी बड़े जोर लाए मेरे उत्ते उन्होंने भी बड़ी सरपरस्ती है मेरे उत्ते वर्दिश कितना करेंगे वर्दिश मैं 2000 बैठ कर लेना 1000 डंड लेना तो जोर मैं काफ़ी उस्ताद हामिद नाल भी करे ना उस्ताद शायद नाल ही फुरकान खान उन्होंने सारे खाड़े थे पक्का पहलवान मुल्तानी तो शायद खान जवाद खान इन्होंने जोर करे जोर काफ़ी थी खुराक क्या इस्तेमाल खुराक सवेरे फर्स्ट टाइम पहले मेहनत लेंदे मेहनत लावन तो बाद एक किलो डेली के बदाम उन्होंने मेहनत फौरन बाद
ਉਹ ਤੋਂ ਬਾਅਦ ਬਦਾਮ ਪੀ ਕੇ ਉਹ ਤੋਂ ਬਾਅਦ ਜਿਹੜਾ ਫਿਰ 10-11 ਵਜੇ ਸਾਡਾ ਨਾਸ਼ਤਾ ਹੁੰਦਾ ਜੀ। ਉਹਦੇ ਵਿੱਚ 1 ਕਿਲੋ ਮਟਨ ਹੁੰਦਾ ਜੀ ਅਤੇ ਬਾ ਕੋਈ ਦਹੀਂ ਵਗੈਰਾ ਅਤੇ 1 ਰੋਟੀ। ਵਰਜਿਸ਼ ਤੋਂ ਪਹਿਲੇ ਸੇਬ ਦਾ ਮੁਰੱਬਾ ਹੁੰਦਾ ਜੀ ਅਤੇ ਬੀਜ ਦਾਣਾ ਸੀ ਗਿਆ ਕੋਸਾ ਵਗੈਰਾ ਸ਼ਰਬਤ ਵਗੈਰਾ ਬੀਜ ਦਾ ਮੁਰੱਬਾ ਸੀ ਗਿਆ ਜੀ ਉਹ ਇਸਤੇਮਾਲ ਕਰ। ਮਾਸ਼ਾਅੱਲਾ ਮੇਰੇ ਉਸਤਾਦ ਜ਼ਮਨ ਖਾਨ ਉਹ ਵੀ ਬਹੁਤ ਅੱਛੇ ਪਹਿਲਵਾਨ ਹਨ, ਕਾਫੀ ਨਿਊਜ਼ੀਲੈਂਡ ਵੀ ਉਹਦੇ ਟੂਰ ਹਨ, ਕਾਫੀ ਮੁਲਕਾਂ ਦੇ ਟੂਰ ਹਨ, ਉਹ ਵੀ ਬਹੁਤ ਅੱਛੇ ਪਹਿਲਵਾਨ ਹਨ। ਉਹ ਤੋਂ ਬਾਅਦ ਚਾਚਾ ਅਬਾਸ ਮੁਲਤਾਨੀ ਪਹਿਲਵਾਨ ਉਹ ਵੀ ਬਹੁਤ ਅੱਛੇ ਪਹਿਲਵਾਨ ਹਨ, ਵੀ ਆ ਪਹਿਲਵਾਨ ਵਸੂ ਬਲੋਚ ਉਹ ਵੀ ਸਾਰੇ ਚਾਚੇ ਸੀ ਗਏ, ਉਹ ਵੀ ਬਹੁਤ ਅੱਛਾ ਪਹਿਲਵਾਨ ਆ ਜੀ। ਸੈਫਲ ਦਾਦ ਪੋਤਰਾ ਰੱਬ ਨਵਾਜ਼ ਹੁੰਜਾਣ ਅਤੇ ਬਹੁਤ ਉਹ ਵੀ ਬਹੁਤ ਅੱਛੇ ਪਹਿਲਵਾਨ ਹਨ। ਰਾਜੂ ਰਾਕਟ ਪਹਿਲਵਾਨ ਸੀ ਗਿਆ, ਗੋਗਾ ਪਹਿਲਵਾਨ ਗੁਜਰਾਂ ਵਾਲਾ ਸੀ ਗਿਆ, ਉਹ ਬਹੁਤ ਅੱਛੇ ਪਹਿਲਵਾਨ ਤਕੜੇ ਪਹਿਲਵਾਨ ਹਨ। ਛਾਰਾ ਪਹਿਲਵਾਨ ਰੁਸਤਮ ਜ਼ਮਾਨ ਬੋਲਾ ਗਾਡੀ ਪਹਿਲਵਾਨ ਉਹਨਾਂ ਦੇ ਨਾਂ ਸੁਣੇ ਬਹੁਤ ਅੱਛੇ ਬਹੁਤ ਵੱਡੇ ਤਕੜੇ ਪਹਿਲਵਾਨ ਹਨ ਜੀ ਜੀ। ਮੇਰੇ ਨਾਲ ਜਿਹੜੇ ਲੜੇ ਸਾਰੇ ਚੰਗੇ ਹਨ, ਲੜ ਛੋਟੀ ਜੋੜਾਂ ਦੇ ਵਿੱਚ ਅਮਜੇ ਜੇਰ ਵੀ ਚੰਗਾ ਲੜਦਾ ਆਈ ਅਤੇ ਹੈਦਰ ਅਲੀ ਵੀ ਚੰਗਾ ਲੜਦਾ ਆਈ, ਵੱਡੀ ਜੋੜਾਂ ਜੇ ਸੀ ਉਸਤਾ ਹਾਮਿਰ ਖਾਨ ਸੀ ਗਿਆ, ਜਾਨੀ ਸੀ ਗਿਆ, ਇਨਾਮ ਭੱਟ ਸੀ ਗਿਆ, ਭੋਲਾ ਭਾਲਾ ਸੀ ਗਿਆ, ਸ਼ਾਹਿਦ ਖਾਨ ਸੀ ਗਿਆ ਅਤੇ ਆਦਮ ਲੁੜਕਾ ਸੀ ਗਿਆ, ਸਾਰੇ ਪਹਿਲਵਾਨ ਬੜੀ ਕੋਲ ਚੰਗੇ ਲੜਦੇ ਹਾਂ। ਜੀ ਮੇਰੇ ਕੋਲ ਤਕਰੀਬਨ 2018 ਵਿੱਚ ਸੱਟ ਲੱਗੀ ਮੋਹਰਾ ਹਿਲ ਗਈ ਕਮਾਲਾ, 2 ਸਾਲ ਮੈਂ ਬੈਡ ਰੈਸਟ ਕੀਤੇ, ਹੁਣ ਇਨਸ਼ਾਅੱਲਾ ਮੈਂ ਪਹਿਲਵਾਨੀ ਕਰਦਾ ਪਿਆ ਦੁਬਾਰਾ, ਇਨਸ਼ਾਅੱਲਾ ਮੈਂ ਆਵੇ ਇਨਸ਼ਾਅੱਲਾ ਐਂਟਰੀ ਮੇਰੀ ਦੁਬਾਰਾ ਮੈਦਾਨ ਵਿੱਚ ਆਵੇ ਸਾ ਮੈਂ ਇਨਸ਼ਾਅੱਲਾ, ਨੈਕਸਟ ਟਾਈਮ ਜਿਹੜੇ ਵੇਲੇ ਮੇਰੀ ਕੋਈ ਕੁਸ਼ਤੀ ਸੀ ਮੈਂ ਇਨਸ਼ਾਅੱਲਾ ਆਵੇ ਸਾ ਦੁਬਾਰਾ, ਹੁਣ ਜਾ ਰਹੀ ਇਨਸ਼ਾਅੱਲਾ ਮੈਂ ਬਹੁਤ ਅੱਛਾ ਫਿਟ ਸੀ ਪਿਆ, ਜ਼ੋਰ ਸ਼ੋਰ ਕਰਦਾ ਪਿਆ, ਬੜੀ ਮੈਂ ਮਿਹਨਤ ਕਰਦਾ ਪਿਆ ਜੀ। ਸਖ਼ਤ ਕੁਸ਼ਤੀ ਮੇਰੀ ਇੱਕ ਇੰਡੀਆ ਦੇ ਵਿੱਚ ਆਈ ਹੈ, ਉੱਥੋਂ ਬੜੇ ਜ਼ੋਰ ਲੱਗਿਆ ਈਰਾਨ ਦਾ ਬੰਦਾ ਜੀ, ਬਾਕੀ ਤਾਂ ਪਾਕਿਸਤਾਨ ਦੇ ਵਿੱਚ ਜਿਹਦੇ ਨਾਲ ਮੈਂ ਲੈਣ ਲੂ ਤੂੰ 3 ਮਿੰਟ ਬਾਅਦ 3 ਮਿੰਟ ਮੇਰੀ ਕੁਸ਼ਤੀ ਉੱਤਰ ਕੁਸ਼ਤੀ ਕੋਈ ਥਾਈ ਕਹਿੰਦੀ ਇਹ ਕੁਸ਼ਤੀ ਬਸ ਜ਼ਿਆਦਾ ਪਠਾਨ ਆਈਏ ਜੂਨ ਜੁਲਾਈ ਦਾ ਮਹੀਨਾ ਉਹਦੇ ਨਾਲ ਕੋਈ 15-20 ਮਿੰਟ ਥਾਈਏ ਅਤੇ ਆਰ ਐਫ ਜੂਏ ਨਾਲ ਕੋਈ 15-1 ਮਿੰਟ ਥਾਈਏ ਬਾਅਦ, ਬਾਕੀ ਮੈਂ ਲੂ 3 ਮਿੰਟ ਪਹਿਲੇ ਸਾਰੇ ਕੋਈ ਡਾਏ। ਬਸ ਉਹੀ ਉੱਥਾਂ ਰੂਸ ਵਾਲੇ ਨਾਲ ਥਾਈ, ਉੱਥਾਂ ਬੜੀ ਸਖ਼ਤ ਕੁਸ਼ਤੀ ਥਾਈ ਆਈ, ਉਹ ਬਹੁਤ ਕੁਸ਼ਤੀ ਤਕਰੀਬਨ ਅੱਧਾ ਘੰਟਾ ਕੁਸ਼ਤੀ ਥਾਈ ਆਈ। ਪਾਕਿਸਤਾਨ ਇੱਕ ਜ਼ੈਦ ਪਠਾਨ ਨਾਲ ਮੇਰੀ ਕੁਸ਼ਤੀ ਲੰਬੀ ਥਾਈ ਆਈ, ਆ ਭੋਲੇ ਬਾਲੇ ਨਾਲ 16 ਮਿੰਟ ਕੁਸ਼ਤੀ ਥਾਈ ਆਈ। ਅੱਜ ਕੱਲ੍ਹ ਮੇਰੀ ਵਾਬੜੇ ਦੇ ਵਿੱਚ ਮੁਲਾਜ਼ਮਤ ਹੈ ਅਤੇ ਬਾਕੀ ਛੋਟੇ ਬਾਈ ਕੋਈ ਪਹਿਲਵਾਨੀ ਕਰਵਾਉਂਦੇ ਪਏ, ਆਪ ਵੀ ਪਹਿਲਵਾਨੀ ਕਰਵਾਉਂਦੇ ਪਏ ਅਤੇ ਇਹ ਮਸਰੂਫੀਆਤ ਸਵੇਰੇ ਗੌਰ ਕੀਤੇ ਮਿਹਨਤ ਸ਼ਿਨਤ ਕੀਤੀ ਜੀ ਜੀ ਪਾਕਿਸਤਾਨ ਵਾਬੜੇ। ਮੇਰੇ ਅਖਾੜੇ ਵਾਲ ਉਸਤਾਦ ਹਾਮਿਦ ਖਾਨ, ਸ਼ਾਹਿਦ ਖਾਨ, ਜਵਾਦ ਖਾਨ, ਫੁਰਕਾਨ ਖਾਨ, ਮੁਹੰਮਦ ਅਲੀ ਪੱਕਾ, ਉਮੈਰ ਪਹਿਲਵਾਨ ਜੀ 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 ਆਏ ਫਿੱਕੇ ਅਖਾੜੇ ਦੇ ਜ਼ੋਰ ਕਰੇ ਨੇ ਮੁਲਤਾਨ ਹੀ। ਹੁਣ ਹਲੇ ਜੇ ਲਸਾਂ ਸ਼ੁਰੂਆਤ ਕੀਤੀ ਹੈ, ਹੁਣ ਹਲੇ ਮਹੀਨੇ ਬਾਅਦ 2 ਮਹੀਨੇ ਬਾਅਦ 6 ਮਹੀਨੇ ਬਾਅਦ ਦੰਗਲ ਥੀਂਦੇ ਵੀ ਰਹਿਣੇ ਹਨ, ਹੁਣ ਕੋਈ ਦੰਗਲ ਥੀਵੇ ਪਹਿਲਾਂ ਤਾਂ ਥੀਂਦਾ ਨਹੀਂ, ਅਗਰ ਕੋਈ ਥੀਵੇ ਸਹੀ ਤਾਂ ਜਾਂ ਪ੍ਰਮੋਸ਼ਨ ਨਹੀਂ ਮਿਲਦੀ ਜਾਂ ਮਨਜ਼ੂਰੀ ਨਹੀਂ ਮਿਲਦੀ ਜਾਂ ਅਸੀਂ ਕਰੋਨਾ ਦੀ ਲਹਿਰ ਨਵੀਂ ਲਹਿਰ ਆ ਗਈ ਉਹਦੇ ਵਿੱਚ ਕੈਂਸਲ ਸੀ ਗਏ, ਇਹ ਸੂਰਤ ਹਾਲ ਦੰਗਲ ਕੈਂਸਲ ਹੀ ਥੀਵੇ ਨੇ, ਬਹੁਤ ਪਹਿਲਵਾਨ ਸ਼ੋ ਅਤੇ ਤੰਗੀ ਹਨ, ਕੋਈ ਕੁਸ਼ਤੀ ਨਹੀਂ ਥੀਂਦੀ ਪਈ, ਹੁਣ ਵੀ 1-2 ਦੰਗਲ ਨੇ ਕੋ ਅੱਲਾ ਖੈਰ ਕਰੇ ਥੀ ਵਜਨ ਜੀ। ਜਿਹੜੇ ਨਵੇਂ ਪਹਿਲਵਾਨਾਂ ਦੇ ਪਿੰਡ ਇਨਸ਼ਾਅੱਲਾ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਸਵੇਰੇ ਸੁਬਹ ਉੱਠਣ ਮਿਹਨਤ ਕਰਨ, ਆਪਣੀ ਜਿਸਮ ਨੂੰ ਫਿੱਟ ਰੱਖਣ, ਮਿਹਨਤ ਕਰਨ, ਔਰ ਅੱਗੂ ਦੇ ਤਕੜੇ ਥੀ ਕੇ ਅੱਗੂ ਦੇ ਨਵੀਂ ਪੌੜੀਏ ਉੱਤੇ ਆਵੇ, ਇੰਟਰਨੈਸ਼ਨਲ ਲੈਵਲ ਦੇ ਪਹਿਲਵਾਨ ਤਕੜੇ ਥੀ ਹੁੰਦੇ ਆਵੇ ਇੰਟਰਨੈਸ਼ਨਲ। ਗੌਰਮੈਂਟ ਕੋਈ ਉਹ ਪੈਗਾਮ ਲੈਂਦੇ ਪਏ, ਕੋਈ ਸਰਪ੍ਰਸਤੀ ਕਰੇ ਪਹਿਲਵਾਨੀ ਦੀ ਸਰਪ੍ਰਸਤੀ ਕਰਨੀ ਚਾਹੀਦੀ ਹੈ ਉਹਨਾਂ ਨੂੰ, ਜ਼ਿਆਦਾਤਰ ਉਹ ਕ੍ਰਿਕਟ ਦੀ ਸਰਪ੍ਰਸਤੀ ਕਰਨ ਜੀ, ਅੱਜ ਅਸੀਂ ਇੰਡੀਆ ਮੈਚ ਹੈ, ਅੱਜ ਇਹ ਨਿਊਜ਼ੀਲੈਂਡ ਮੈਚ ਹੈ, ਫਲਾਣੀ ਜਗ੍ਹਾ ਮੈਚ ਹੈ, ਹਰ ਜਗ੍ਹਾ ਦੇ ਮੈਚ ਹੈ,
ਤੇ ਕੁਸ਼ਤੀ ਤੇ ਕੋਈ ਦੰਗਲ ਥੀ ਵੇ ਜੀ ਕੋਰੋਨਾ ਦੀ ਲਹਿਰ ਆ ਗਈ ਹੈ ਕੁਸ਼ਤੀ ਤੇ ਦੰਗਲ ਕੈਨਸਲ ਥੀ ਵੇ ਤੇ ਹਕੂਮਤ ਕੋ ਚਾਹੀਦਾ ਕਿ ਪਹਿਲਵਾਨਾਂ ਦੇ ਸਰਪ੍ਰਸਤੀ ਕੀਤੀ ਵਣੇ ਬਹੁਤ ਅੱਛੇ ਸ਼ੌਂਕ ਹੈ ਪੁਰਾਣਾ ਸ਼ੌਂਕ ਹੈ ਇਹਨਾਂ ਕਾਮਨ ਕਰਨਾ ਚਾਹੀਦਾ ਸਰਪ੍ਰਸਤੀ ਕਰਨੀ ਚਾਹੀਦੀ ਹੈ ਜੀ ਜੀ ਮੈਟ ਮਿਲਵੇ ਮੈਟ ਮੈਟ ਲੈਵਲ ਦੇ ਬੰਦਾ ਪਹਿਲਵਾਨ ਬਣੇ ਇੰਟਰਨੈਸ਼ਨਲ ਪਹਿਲਵਾਨ ਬਣਨਾ ਚਾਹੀਦਾ ਹੈ ਸਾਕੋ ਉਸਤਾਦ ਮੇਰੇ ਹਾਮਿਦ ਖਾਨ ਕੋ ਪਹਿਲਵਾਨ ਮੁਲਤਾਨ ਉੱਥੇ ਸਭ ਕੋ ਮੈਟ ਮਿਲੇ ਲੇਕਿਨ ਹੁਣ ਉਹਨਾਂ ਨੇ ਹਾਲ ਬਣਾਇਆ ਹੈ ਮੈਟ ਲੱਗਾ ਹੈ ਹੁਣ ਇਨਸ਼ਾਅੱਲਾ 25 ਲੜਕੇ ਜ਼ੋਰ ਕਰਨੇ ਪੈਣ ਮੈਂ ਵੀ ਇਹਨਾਂ ਉੱਥਾਂ ਜ਼ੋਰ ਕਰਨਾ ਹਾਂ ਜੀ ਜੀ ਮੈਟ ਦੇ ਬਸ ਹਕੂਮਤ ਕੋ ਚਾਹੀਦਾ ਜੀ ਨਵੀਂ ਜਿਵੇਂ ਪਹਿਲਵਾਨੀ ਲੈਵਲ ਨਵੇਂ ਛੋਕਰੇ ਨਿਕਲਦੇ ਪਏ ਨੇ ਕੋਰੋਨਾ ਦੀ ਵਜ੍ਹਾ ਤੋਂ ਜੀ ਦੰਗਲ ਕੈਂਸਲ ਥੀਂਦਾ ਪਏ ਦੰਗਲ ਹੀ ਹੋਣੇ ਚਾਹੀਦੇ ਹਨ ਲੇਕਿਨ ਹਕੂਮਤ ਕੋ ਪਹਿਲਵਾਨੀ ਦੇ ਉੱਤੇ ਸਰਪ੍ਰਸਤੀ ਕਰਨੀ ਚਾਹੀਦੀ ਹੈ ਅੱਛਾ ਜੀ ਅੱਜ ਕੱਲ੍ਹ ਜਿਵੇਂ ਸੁਣਦੇ ਪਏ ਨੇ ਜਵਾਬ ਦੇ ਛੋਟੇ ਨੇ ਪੰਜਾਬੀ ਨੇ ਮੈਕ ਮੈਂ ਛੋਟੇ ਨੇ ਪੈਂਦੇ ਜੀ ਜੀ ਮੈਂ ਇਸ ਟਾਈਮ ਮੁਲਤਾਨ ਮੈਪੋ ਦੀ ਤਰਫੋਂ ਹਾਂ ਲੇਕਿਨ ਸਾਡੇ ਕੋਲ ਤਕਰੀਬਨ ਜੁਲਾਈ ਜੂਨ ਦੇ ਵਿੱਚ ਸਾਕੂ ਉਹਨਾਂ ਨੇ ਸਾਰੇ ਡਿਊਟੀ ਦੇ ਆਰਡਰ ਕਰ ਦਿੱਤੇ ਹਨ ਮੇਰੀ ਪੋਸਟਿੰਗ ਮੁਜ਼ੱਫਰਗੜ੍ਹ ਹੈ ਮੈਂ ਉੱਥੇ ਮੁਜ਼ੱਫਰਗੜ੍ਹ ਡਿਊਟੀ ਲੈਂਦਾ ਪਿਆ ਲੇਕਿਨ ਉਹਨਾਂ ਨੂੰ ਚਾਹੀਦਾ ਨਹੀਂ ਕਿ ਇੱਕ ਇੰਟਰਨੈਸ਼ਨਲ ਖਿਲਾੜੀ ਹੋਵੇ ਉਹਨਾਂ ਕੋਲ ਡਿਊਟੀ ਦੇ ਆਰਡਰ ਕਰਨ ਲੇਕਿਨ ਉਹਨਾਂ ਨੂੰ ਡਿਊਟੀ ਕਰਵਾਉਣੀ ਚਾਹੀਦੀ ਸਾਕੂ ਸਪੇਅਰ ਕਰਨਾ ਚਾਹੀਦਾ ਹੈ ਲੇਕਿਨ ਦੂਜੇ ਮਹੀਨੇ ਅਸੀਂ ਡਿਊਟੀਆਂ ਲੈਂਦੇ ਪਏ ਜੀ ਜੀ ਸਪੋਰਟਸਮੈਨ ਕੋ ਚਾਹੀਦਾ ਕਿ ਉਹ ਡਿਊਟੀ ਤਾਂ ਨਹੀਂ ਦੇਖ ਸਕਦਾ ਸਪੋਰਟਸਮੈਨ ਕੋ ਚਾਹੀਦਾ ਸਵੇਰੇ ਉੱਠੇ ਆਪਣੀ ਮਿਹਨਤ ਪੂਰੀ ਕਰੇ ਸ਼ਾਮ ਕੋ ਉਹਨੇ ਜ਼ੋਰ ਕਰਨੇ ਉਹਨਾਂ ਨੇ ਲੇਕਿਨ ਜਿਹੜਾ ਹੁਣ ਸਪੋਰਟਸਮੈਨ ਸ਼ੋ ਦਾ ਡਿਊਟੀਆਂ ਦੇ ਆਰਡਰ ਥੇ ਮੇਰੀ ਆਪਣੀ ਡਿਊਟੀ ਦੇ ਆਰਡਰ ਥੇ ਮੈਂ ਸਵੇਰੇ ਤੂੰ ਕਹਿ ਦਿੰਦੇ ਇਹ ਨਿਕਲਦਾ 6 ਵਜੇ ਮੋਟਰਸਾਈਕਲ 5 ਵਜੇ ਨਿਕਲਦਾ ਬਲਕਿ 2 ਘੰਟੇ ਦਾ ਸਫ਼ਰ ਹੈ ਮੈਂ ਉੱਥੇ ਮੁਜ਼ੱਫਰਗੜ੍ਹ ਪਹੁੰਚਦਾ ਘੰਟਾ ਘੰਟਾ ਰੈਸਟ ਕਰੇ ਨਾ ਵਾਲਾ ਆਪਣੀ ਡਿਊਟੀ ਦੇਣਾ ਮੈਂ ਲੇਕਿਨ ਚਾਹੀਦਾ ਇਹਨਾਂ ਕੋ ਕਿ ਇਹਨਾਂ ਕੋਲ ਵਲਦਾ ਸਪੇਅਰ ਕੀਤਾ ਵਣੇ ਕਿਉਂਕਿ ਸਵੇਰੇ ਪਹਿਲਵਾਨ ਆਪਣੀ ਮਿਹਨਤ ਕਰੇ ਉਹ ਤੋਂ ਬਾਅਦ ਸ਼ਾਮ ਕੋ ਉਹਨਾਂ ਨੇ ਵੱਲ ਦੁਬਾਰਾ 3-4 ਵਜੇ ਰੁਮਾਲੀ ਬਦਲਣੀ ਹੁੰਦੀ ਦੁਬਾਰਾ 3-4 ਵਜੇ ਵੱਲ ਦੁਬਾਰਾ ਟ੍ਰੇਨਿੰਗ ਕਰਨੀ ਹੁੰਦੀ ਹੈ ਜ਼ੋਰ ਕਰਨੇ ਉਹਨਾਂ ਨੇ ਅਤੇ ਉਹਨਾਂ ਕੋ ਵਲਦਾ ਚਾਹੀਦਾ ਇਹਨਾਂ ਕੋਲ ਸਪੇਅਰ ਕੀਤਾ ਵਣੇ ਅਤੇ ਆਪਣੀ ਪਹਿਲਵਾਨੀ ਕਰਨ ਸਪੋਰਟਸਮੈਨ ਜੀ ਜੀ ਸਪੋਰਟਸਮੈਨ ਡਿਊਟੀਆਂ ਨਾ ਕਰਵਾਵੇ ਜੀ ਠੀਕ ਹੈ ਮਿਹਰਬਾਨੀ